दोस्तों गुनाह का एहसास उदों हुंदा है जदों गुनाह करन वाले नूं उहदी सज़ा मिल जांदी आ। तां पिछले समय तेजी दे नाल वीडियो वायरल होई सी, एक माँ अपने बच्चे नूं बेदर्दी दे नाल कुट रही सी, तां उह वीडियो लगातार डेली पोस्ट पंजाबी दे उत्ते ते होर भी काफ़ी चैनलों के उत्ते दिखाई गई सी। तां उस तों बाद पुलिस वल्लों कार्रवाई करदिआं होइआं अज्ज उस माँ नूं गिरफ़्तार किया गया, तो उहदे उत्ते परचा दर्ज कर दिता गया, तो हुण उहनूं जेल भेजण वास्ते जिहड़ियां तैयारियां जिहड़ियां पुलिस वल्लों कर लईआं गईआं। तां इह उह माँ आ जिन्हां वल्लों अपने बच्चे के उत्ते तशद टाया गया सी, तां उस प्यो वास्ते भी सौतेला प्यो सी जिहड़ा, जल्द तो जल्द पुलिस कह रही है कि उहनूं भी गिरफ़्तार किया जाएगा। तां उहदे वास्ते भी बड़ी शर्म की गल है, जिहड़ा सिर्फ तो सिर्फ लागे बैठ के वीडियो बना रहा सी, ना कि अप उस मार रही माँ नूं कह रहा छड़ा रहा सी कि अपने बच्चे नूं ना मार, सिर्फ तो दूरों दो गल्लां कही जा रही कि ना मार। तां उहदे विच कसूरवार वह भी उहना है, पहला पति जिहड़ा वह भी उहना है। तां एक होर गल सामने आ रही है कि एक नहीं दो नहीं तीन पति ने इस औरत दे, इहनां दे नाल गलबात करके देखदे हां कि कारण की है, क्यों तुहाडे ते इन्ने इल्जाम लग रहे हैं। पहला तुहाडी वीडियो वायरल हुंदी आ, उस तों बाद तुहाडा पहला पति भी उठता है, उस तों बाद अगला दूसरा पति जिहड़ा वह भी तुहाडे ते इल्जाम, तुहाडे उत्ते क्यों इल्जाम लगदे, कारण? देखो जी, हुण जिहड़ा साडा तलाक होया सी, पहले मेरीआं दो बेटियां सी ते तलाक साडा अदालती होया सी, इत्थे लड़ाई झगड़ा सी साडा, ठीक है। उन्होंने साडे घरदिआं ने साडे दो बेटियां तों बाद सानूं अलग कर दिता, असीं दोवें जणे किराए ते रहे, मेरा बेटा उत्थे होया किराए ते, ठीक है। उत्थे भी साडे लड़ाई झगड़े होए, राजीनामे हुए हुंदे रहे, मोहदवार बंदे आउंदे रहे आ, सब कुछ उन्होंने फैसले करवाउंदे रहे। बेटा होण तों बाद इन्ने मतलब मेरे ते इल्जाम लगाया कि मेरा बेटा मेरा नहीं है। असीं इहनूं इह वी इन्ना भी कहा सी तू डीएनए टैस्ट करवा ला, जे तैनूं नहीं मतलब लगदा मेरे करे, वो ते भी इस तरह ही कह रहे हैं कि मेरा बेटा ही नहीं हैगा, हला तां इस करके मैं बेटा देता बेटियां, इस करके आपने को बेटियां होनी इस करके रखिया क्योंकि और ते खर्चे दा केस लगदा सी। असीं उहनूं कहा सी सानूं बच्चे दे दे, इहदे घरदिआं ने इहदे फादर साहब ने खुद उत्थे बैठ के थाने च गया सी कि बेटियां असीं रखणियां वा ते बेटा असीं नहीं रखणा। साडा अदालती केस होया, राजीनामे नाल सहमति नाल होया, तुसीं उह वकील नूं पुछ सकदे जे जाके जिन्हां दे कोल साडा तलाक होया, छे महीने पए सी। फौजी दा नाम आ रहा, कहिंदे कोई फौजी सी लड़का, उहदा बेटा है, तां उहदे नाल ही इहनां दा रिलेशन सी, इस करके मैनूं छड्डना पै गया। इह सब कुछ झूठ हैगा। फोटो हैगी तुहाडी नाल? फोटो हैगी, सब कुछ इह खुद बना रहे है, सब जो इल्जाम लग रहे हुण बेबुनियाद लग रहे मेरे ते। जो भी मैं तीन महीने अब किराए, दस दो सच्चाई की है फिर। मैं किराए ते रही हां, तुहानूं मैं दसते रही हां, किराए ते रही हां। साडा उत्थे लड़ाई झगड़ा सी, इहदे अपने मतलब पेरेंट्स नाल बहस हुंदी सी, इह कहिंदा सी कि मैं खर्चा नहीं चुक सकदा, तीन बच्चे ने, मेरे ते जिम्मेवारी है, मतलब मैं किराया नहीं भर सकदा। ते इहदे अपने फादर साहब नाल बहस होई कि जां मैनूं मकान बना के देण जां मैनूं मतलब मेरा किराया भरन, उन्हां ने साफ इनकार कर दिता कि असीं नहीं कर सकदे, तुहाडी जिम्मेवारी, तुहाडे बच्चे खुद जिद्दां मर्जी एडजस्टमेंट करो। इहनां दी बहस वसाई हो गई, इहने दवाई पी ली, दवाई पी के। एक वारी मैं एक वार फोटो भी दिखावांगा, आह फोटो जिहड़ी हैगी, तुसीं इहनूं जाणदे जी इस बंदे नूं कौन है? मैनूं नी पता, मैं फोटो किस तरह आ गई, तीन चार फोटो, काफी फोटो आरी, तुसी सामने लै आओ बंदे नूं, तुसी सामने लै आओ, मैं कह रही खुद सामने लै आओ, जे तुहानूं लगदा हुण तुसी इक इशू मतलब इह दूजा उन्होंने विच खड़ा कर दिता, हुण पहले इन्ने चिर दे इह इशू क्यों नहीं सी क्रिएट होए, हुण इह दोनों जणे रल के मेरे ते मतलब इन्ना इल्जाम ला रहे आ। दूसरा कौन? दोनों घर वाले, इह दूजी शादी है मेरी, उदों दा बच्चा मेरे कोल रह रहा वा, मतलब मेरी कस्टडी च सी, ठीक है ना, 2.5 साल बच्चा मेरे कोल रहा, उदों दी गल क्यों नहीं होई कोई, हुण इहनूं मौका मिल गया मेरे ते इल्जाम लाउण दा, कि मतलब मां इक इन्नी बुरी हो गई आ उन्ने चिर दी, जे मैं उत्थे 8 साल बच्चे पाले अपने, जे मैं उत्थे 3 बच्चे लै के कल्ली किराए ते रही, इहनां ने बेबुनियाद मेरे ते इल्जाम ला के, फौजी नाल इहदी गल्लबात उहदी गल्लबात, जे मैं अपने बच्चे पालदी रही इहनां ने मेरे बच्चे उह वी खोए, ठीक है। उस तों बाद जे हुण बच्चा बेटा अपनी मर्जी नाल दित्ता सी कि बेटा तेरे कोल रहेगा, ਤੁਸੀਂ ਜਾ ਕੇ ਪੁੱਛ ਸਕਦੇ ਜੇ, ਠੀਕ ਆ। ਇਹ ਜੋ ਇਲਜ਼ਾਮ ਨੇ ਇਹ ਆਪਣੇ ਆਪ ਨੂੰ ਸਹੀ ਸਾਬਤ ਕਰਨ ਵਾਸਤੇ, ਉਹ ਮੈਨੂੰ ਗਲਤ ਸਾਬਤ ਕਰਨ ਦੇ, ਸਾਰੀ ਦੁਨੀਆ ਇੱਕ ਪਾਸੇ ਹੋ ਗਈ, ਔਰਤ ਨੂੰ ਇੰਨਾ ਬਦਨਾਮ ਕਰਤਾ, ਹੁਣ ਜਿਹੜੀ ਇਹਨੇ ਵੀਡੀਓ ਹੁਣ ਵਾਇਰਲ ਕੀਤੀ ਆ, ਤੁਸੀਂ ਸੱਚਾਈ ਕੋਈ ਸਾਡੇ ਸਾਹਮਣੇ ਰੱਖੋ, ਅਸੀਂ ਤੁਹਾਡੇ ਨਾਲ ਵੀ ਉਸੇ ਤਰੀਕੇ ਦੇ ਨਾਲ ਖੜੇ ਹਾਂ, ਅਸੀਂ ਇਹ ਨਹੀਂ ਕਵਾਂਗੇ ਕਿ ਤੁਹਾਡੇ ਨਾਲ ਨਹੀਂ ਆ, ਤੁਸੀਂ ਸੱਚਾਈ ਰੱਖੋ, ਹੋਰ ਗੱਲਾਂ ਸਾਰੀਆਂ ਸਾਹਮਣੇ ਆ ਰਹੀਆਂ, ਤੁਹਾਡੀ ਸਾਹਮਣੇ ਕਿਉਂ ਨਹੀਂ ਆ ਰਹੀ? ਮੇਰੇ ਸਾਹਮਣੇ ਮੇਰੇ ਕੋਲ ਕੋਈ ਸਬੂਤ ਨਹੀਂ ਹੈ, ਤੁਸੀਂ ਮੇਰੇ ਮਹੱਲੇ 'ਚ ਜਾ ਕੇ ਪੁੱਛ ਲਓ, ਤੁਸੀਂ ਇਨਕੁਆਇਰੀ ਕਰ ਲਓ
ਕੀ ਮਹੱਲੇ ਵਿੱਚ ਇਹਦਾ ਕੀ ਰਿਕਾਰਡ ਹੈ ਤੇ ਕਿਵੇਂ ਰਹਿੰਦੀ ਰਹੀ ਹੈ ਤੇ ਬੱਚਾ ਕਿਵੇਂ ਰੱਖਿਆ ਗਿਆ ਸੀ। 2.5 ਸਾਲ ਬੱਚਾ ਮੇਰੇ ਕੋਲ ਪਲਿਆ ਵਾ, ਬੱਚੇ ਨੂੰ ਇੱਕ ਖਰੋਂਚ ਤੱਕ ਨਹੀਂ ਆਉਣ ਦਿੱਤੀ। ਪਰ ਹੁਣ 6 ਹੱਡੀਆਂ ਤੋੜ ਦਿੱਤੀਆਂ, ਸਰੀਰ ਸਾੜ ਦਿੱਤਾ, ਉਹ ਫਿਰ ਕਿਤਨਾ? ਕਿਉਂਕਿ ਇਹਨੇ ਪਹਿਲੇ ਇੱਕ ਸ਼ਰਤ ਰੱਖੀ ਸੀ, ਮੈਂ ਇਹਨੂੰ ਫੋਨ ਨਹੀਂ ਲੈ ਕੇ ਦੇਣਾ। ਮੇਰੇ ਕੋਲ ਫੋਨ ਹੁੰਦਾ ਅੱਜ ਮੈਂ ਵੀ ਸਭ ਕੁਝ ਵਿਖਾਉਂਦੀ। ਤਸ਼ੱਦਦ ਕਿੰਨੇ ਟਾਇਆ, 2 ਮਹੀਨੇ ਪਹਿਲੇ ਦੀ ਇਹ ਵੀਡੀਓ ਇਹਨੇ ਆਪਣੇ ਇੱਕ ਪ੍ਰੂਫ ਆਪਣਾ ਆਪਣੇ ਕੋਲ ਰੱਖ ਕੇ ਬੱਚੇ ਨੂੰ ਸੱਟਾ ਲਾਉਂਦਾ ਰਿਹਾ। ਸਾਨੂੰ ਦੋਵਾਂ ਨੂੰ ਮਾਂ ਪੁੱਤਾਂ ਨੂੰ ਬੰਦੀ ਬਣਾ ਕੇ ਰੱਖਿਆ ਇਹਨਾਂ ਨੇ, ਸਾਰੇ ਟੱਬਰ ਨੇ। ਪਰ ਤੁਹਾਡੀ ਜਦੋਂ ਤੁਸੀਂ ਉੱਥੇ ਬਹਿਸਬਾਜ਼ੀ ਕਰਦੇ ਪਏ, ਜਦੋਂ ਕਹਿੰਦਾ ਪਿਆ ਨਾ ਮਾਰਦੇ, ਤੁਸੀਂ ਉਹਨੂੰ ਦਬਕਾ ਇਸ ਤਰ੍ਹਾਂ ਮਾਰਦੇ ਪਏ ਜਿਸ ਤਰ੍ਹਾਂ ਤੁਸੀਂ ਬੰਦੀ ਨਹੀਂ ਹੁੰਦੇ, ਬੰਦੀ ਉਹਨੂੰ ਬਣਾਇਆ ਹੁੰਦਾ? ਮੈਂ ਇਸ ਕਰਕੇ ਕਿਹਾ ਸੀ, ਮੈਂ ਕਿਹਾ ਬਹੁਤਾ ਸੱਚਾ ਬਣਨ ਦੀ ਲੋੜ ਨਹੀਂ, ਇਹ ਉਹਨੂੰ ਹਰਾਮ ਦਾ ਕੰਜਰ ਬੋਲਦਾ ਸੀ, ਹਰਾਮ ਦੀ ਔਲਾਦ, ਕੰਜਰ। ਠੀਕ ਗਿਆ, ਜੇ ਹਰ ਮਾਂ ਨੂੰ ਗੁੱਸਾ ਆਉਂਦਾ, ਕਿਹੜੀ ਮਾਂ ਤੁਸੀਂ ਪਹਿਲੇ ਇੱਕ ਜਵਾਬ ਦਿਓ, ਕਿਹੜੀ ਮਾਂ ਆਪਣੇ ਬੱਚੇ ਨੂੰ ਚਪੇੜ ਮਾਰਨ ਦਾ ਹੱਕ ਨਹੀਂ ਆ ਕਿਸੇ ਮਾਂ ਨੂੰ? ਉਹ ਅਸੀਂ ਮੰਨਦੇ ਹਾਂ, ਜਿੰਨੀਆਂ ਕਿ ਚਪੇੜਾਂ ਤੁਸੀਂ ਵੀਡੀਓ 'ਚ ਮਾਰੀਆਂ ਉਹ ਅਸੀਂ ਬੁਰਾ ਨਹੀਂ ਕਹਿੰਦੇ, ਅਸੀਂ ਤੇ ਵੇਖਦੇ ਪਏ ਹੱਡੀਆਂ ਕਿਸ ਤਰ੍ਹਾਂ ਟੁੱਟ ਗਈਆਂ। ਹੱਡੀਆਂ ਮੈਂ ਉਹੀ ਤਾਂ ਦੱਸ ਰਹੀ ਕਿ ਮੇਰੇ ਕੋਲ ਕੋਈ ਪ੍ਰੂਫ ਹੁੰਦਾ, ਇਹਨੇ 1.5 ਮਹੀਨੇ ਦੇ ਵਿੱਚ ਬੱਚੇ ਨੂੰ ਸੱਟਾਂ ਲਾਈਆਂ, ਉਹਦਾ ਜਬਾੜਾ ਤੋੜਿਆ, ਉਹਦੀਆਂ ਹੱਡੀਆਂ ਫ੍ਰੈਕਚਰ ਹੋਈਆਂ ਸਾਰਾ। ਠੀਕ ਆ, ਗੁੱਜੀਆਂ ਸੱਟਾਂ ਲੱਗਦੀ ਲਾਈਆਂ ਬੱਚੇ ਨੂੰ, ਉਹ ਵੀ ਸਾਨੂੰ ਹੁਣ ਪਤਾ ਲੱਗਾ ਜਦੋਂ ਮੇਰੇ ਮਾਂ ਪਿਓ ਨੇ ਆ ਕੇ ਉਹਦੀ ਐਕਸਰੇ ਸਕੈਨ ਕਰਵਾਈ ਆ। ਇਹਨੇ ਤੇ ਇੱਕ ਐਕਸਰੇ ਤੱਕ ਨਹੀਂ ਕਰਵਾਇਆ ਬੱਚੇ ਦਾ, ਕਿਉਂ ਨਹੀਂ ਕਰਵਾਇਆ? 3 ਮਹੀਨੇ ਤੱਕ ਉੱਥੇ ਸੀ ਮੈਂ। ਚਲੋ ਇੱਕ ਛੋਟੀ ਜਿਹੀ ਗੱਲ ਦੱਸੋ, ਜੇ ਤੁਹਾਡੇ ਉਂਗਲ ਦੇ ਉੱਤੇ ਸੱਟ ਲੱਗ ਜਾਂਦੀ ਹੈ ਕੋਈ, ਤਾਂ ਤੁਸੀਂ ਕਿੰਨੀ ਦੇਰ ਦਰਦ ਸਹਿ ਸਕਦੇ? ਮੈਂ ਉਹੀ ਤੇ ਕਹਿ ਰਹੀ, ਮੇਰੇ ਬੱਚੇ ਨੇ ਤਕਲੀਫ ਬਰਦਾਸ਼ਤ ਕੀਤੀ ਹੈ, ਪਰ ਉਦੋਂ ਤੋਂ 2 ਮਹੀਨੇ ਤੋਂ ਬੱਚਾ ਮੇਰੇ ਲਾਗੇ ਲੱਗਣ ਹੀ ਨਹੀਂ ਦਿੱਤਾ ਗਿਆ। ਮੈਨੂੰ ਉੱਥੇ ਕਿਸ ਤਰ੍ਹਾਂ ਰੱਖਣਗੇ ਕਿਸੇ ਨੂੰ ਨਹੀਂ ਪਤਾ, ਮੌਕੇ ਦਾ ਗਵਾਹ ਕੋਈ ਨਹੀਂ ਹੈ। ਜੋ ਮਰਜ਼ੀ ਸੱਚ ਝੂਠ ਬੋਲ ਰਹੇ, ਤੁਸੀਂ ਉੱਥੇ ਜਾ ਕੇ ਮਹੱਲੇ 'ਚ ਇਨਕੁਆਇਰੀ ਕਰੋ, ਤੁਹਾਨੂੰ ਖੁਦ ਆਪਣੇ ਆਪ ਪਤਾ ਲੱਗ ਜਾਏਗਾ ਇਹਨਾਂ ਦਾ ਕੀ ਰਿਕਾਰਡ ਆ। ਪਰ ਕਿਉਂਕਿ ਵੇਖੋ ਤੁਸੀਂ, ਮੇਰੇ ਕੋਲ ਅੱਜ ਕੋਈ ਪ੍ਰੂਫ ਨਹੀਂ ਹੈ। ਜੇ ਅੱਜ ਕੋਈ ਮੇਰੇ ਕੋਲ ਕੋਈ ਪ੍ਰੂਫ ਹੁੰਦਾ, ਮੇਰਾ ਬੱਚਾ ਆ, ਉਹਨੂੰ ਪੁੱਛੋ। ਤੁਹਾਡੇ ਕੋਲ ਪ੍ਰੂਫ ਹੈਗਾ ਜਾਂ ਨਹੀਂ ਹੈਗਾ, ਤੁਹਾਨੂੰ ਵੀ ਸਜ਼ਾ ਕਾਨੂੰਨ ਦੇਗਾ ਤੇ ਉਹਨਾਂ ਨੂੰ ਵੀ ਸਜ਼ਾ ਦੇਗਾ। ਜਿਹੜਾ ਬੰਦਾ ਵੀਡੀਓ ਬਣਾ ਰਿਹਾ ਸੀ, ਸਜ਼ਾ ਉਹਨੂੰ ਵੀ ਮਿਲਣੀ ਆ। ਉਹ ਸਿਰਫ ਪੁਲਿਸ ਦੀ ਹਿਰਾਸਤ ਵਿੱਚ ਨਹੀਂ ਆਇਆ, ਪਰ ਸਜ਼ਾ ਉਹਨੂੰ ਵੀ ਉਹਨੀ ਮਿਲਣੀ। ਦੇਖੋ ਸਰ, ਮੇਰੀ ਗੱਲ ਸੁਣੋ, ਜੇ ਉਹ ਬੰਦੇ ਨੇ ਮਤਲਬ 1.5 ਮਹੀਨਾ ਦੇ ਸੱਟਾ ਲੱਗਿਆ, ਮੈਡੀਕਲ ਰਿਪੋਰਟ ਦੱਸ ਰਹੀ ਆ, ਮੈਂ ਤੇ ਦੇਖੋ ਸੱਚ ਜੋ ਵੀ ਸੱਚ ਜਾਂ ਝੂਠ ਆ ਉਹ ਪਰਮਾਤਮਾ ਜਾਣਦਾ। ਠੀਕ ਹੈ ਨਾ, ਤੇ ਜੇ ਇਹਨੇ ਇਹ ਵੀਡੀਓ ਇਹ ਕਹਿ ਕੇ ਮੀਡੀਆ 'ਚ ਗਿਆ, 7 ਦਿਨ ਪੁਰਾਣੀਆਂ ਸੱਟਾਂ ਲੱਗੀਆਂ, 7 ਦਿਨ ਪਹਿਲੇ ਦੀ ਵੀਡੀਓ ਆ, ਠੀਕ ਹੈ ਨਾ, ਇਹ ਪ੍ਰੂਫ ਦੇਵੇ ਕਿੰਨੇ ਮਹੀਨੇ ਪੁਰਾਣੀ ਵੀਡੀਓ ਇਹਨੇ ਆਪਣੇ ਆਪ ਨੂੰ ਜਦੋਂ ਅਸੀਂ ਕੰਪਲੇਂਟ ਕੀਤੀ ਆ, ਹੁਣ ਇਹਨੇ ਵੀਡੀਓ ਉਸ ਤੋਂ ਬਾਅਦ ਕਿਉਂ ਵਾਇਰਲ ਕੀਤੀ? ਉਦੋਂ ਦੀ ਵੀਡੀਓ ਵਾਇਰਲ ਕਿਉਂ ਨਹੀਂ ਕੀਤੀ ਇਹਨੇ ਜੇ ਇੰਨਾ ਸੱਚਾ ਸੀ? ਲੱਗਦਾ ਨਹੀਂ ਕਿ ਵਿਆਹ ਕਰਨਾ ਜ਼ਰੂਰੀ ਸੀ, ਬੱਚੇ ਨਾ ਕਰੇਗੇ? ਮੈਂ ਵਿਆਹ ਬਾਜੀ ਨਹੀਂ ਸੀ ਕਰਨਾ, ਇਹ ਮੇਰੇ ਤੇ ਜ਼ਬਰਦਸਤੀ 4 ਦਿਨਾਂ ਦੇ ਵਿੱਚ ਮੈਰਿਜ ਹੋਈ ਆ, ਤੇ ਇਸ ਬੰਦੇ ਦੀ 3ਜੀ ਮੈਰਿਜ ਆ। ਇਹ ਸਾਨੂੰ ਹੁਣ ਇਹਦੀਆਂ ਗੱਲਾਂ ਵੀ ਪਤਾ, ਤੀਜੀ ਕਹੀ ਜਾਂਦਾ ਉਹ ਤੇ ਉਹਨਾਂ ਦੀ ਤੀਜੀ ਕਹੀ? ਮੈਂ ਨਹੀਂ ਕਹਿ ਰਹੀ, ਮੈਂ ਹੁਣ ਜੇ ਜਿੱਦਾਂ ਲੋਕੀ ਕਹਿ ਰਹੇ ਇਹਦੀ ਇਹ ਜਿੱਦਾਂ ਇਹ ਮੇਰੀਆਂ ਮਤਲਬ ਇਦਾਂ ਕਰ ਰਿਹਾ, ਮੇਰੇ ਤੇ ਝੂਠੇ ਇਲਜ਼ਾਮ ਲੱਗ ਰਹੇ ਆ, ਮੈਂ ਕਿੰਨੇ ਪ੍ਰੂਫ ਦਊ? ਠੀਕ ਹੈ ਨਾ, ਤੇ 3ਜੀ ਮੈਰਿਜ ਮੇਰੀ ਕਿੱਥੇ? 3ਜੀ ਜਾ ਕੇ ਮੈਨੂੰ ਵਿਖਾਵੇ ਸਰਟੀਫਿਕੇਟ ਮੇਰੇ। ਗੁਨਾ ਜਿਹੜਾ ਕੀਤਾ ਉਹ ਮੰਨਦੇ ਜੇ ਕਿ ਅਸੀਂ ਬੱਚੇ ਨੂੰ ਭਾਵੇਂ ਤੁਸੀਂ ਮਾਰਿਆ ਤੇ ਭਾਵੇਂ ਉਹਨੇ ਮਾਰਿਆ, ਅਸੀਂ ਬੱਚੇ ਨੂੰ ਸੱਟਾਂ ਪਹੁੰਚਾਈਆਂ। ਪਰ ਬੱਚੇ ਦੇ ਜਿਹੜੇ ਇਹ ਸੱਟਾਂ ਲੱਗੀਆਂ ਨਾ, ਇਹ ਮੈਂ ਨਹੀਂ ਲਗੀ, ਉਹ ਪਰਮਾਤਮਾ ਗਵਾਹ ਆ, ਉਹਨੇ ਸਜ਼ਾ ਦੇਣੀ ਆ। ਮੈਂ ਹੁਣ ਵੀ ਕਹਿੰਦੀ ਹਾਂ ਕਿਉਂਕਿ ਮੇਰਾ ਬੱਚਾ ਮੈਂ ਆਪਣੇ ਹੱਥੀ ਪਾਲਿਆ, ਇੰਨੇ ਔਖੇ ਹੋ ਗਏ, ਮੈਂ ਪਾਲਿਆ 2.5 ਸਾਲ ਉਹਨੂੰ, ਮੈਂ ਉਹਨੂੰ ਇਹੀ ਕੁਛ ਕਰਨਾ ਸੀ ਤੇ ਮੈਂ ਆਪਣੇ ਪੇਕੇ ਉਹਨੂੰ ਮਾਰ ਸੁੱਟ ਕੇ ਜਾਂਦੀ। ਹਾਂਜੀ, ਪਹਿਲਾਂ ਨਜ਼ਰ ਨਹੀਂ ਸੀ ਆਏ ਜਦੋਂ ਅਸੀਂ ਤੁਹਾਡੇ ਕੋਲ ਆਏ ਸੀ, ਹੁਣ ਜਦੋਂ ਤੁਸੀਂ ਕਾਨੂੰਨ ਦੇ ਸ਼ਿਕੰਜੇ 'ਚ ਆ ਗਏ ਤੇ ਹੁਣ ਤੁਹਾਡੇ ਹਾਂਜੂ ਨਿਕਲਦੇ ਪਏ, ਪਹਿਲਾਂ ਕਿਉਂ ਨਹੀਂ ਸੀ ਨਿਕਲਦੇ? ਪਹਿਲਾਂ ਦਰਦ ਨਹੀਂ ਸੀ ਬੱਚੇ ਦਾ? ਬੱਚੇ ਦਾ ਦਰਦ ਸੀ, ਪਰ ਜਿਹੜੀ ਮੇਰੀ ਤਕਲੀਫ ਉਹ ਕਿਸੇ ਨੂੰ ਨਹੀਂ ਦਿਸ ਰਹੀ ਇਸ ਟਾਈਮ। ਉਹ ਮਤਲਬ ਬੰਦਾ ਸੱਚਾ ਹੋ ਗਿਆ ਆਪਣੇ ਆਪ 'ਚ, ਇੱਕ ਵੀਡੀਓ ਵਾਇਰਲ ਕਰਕੇ ਆਪ ਘੋੜਾ ਕਿਉਂ ਹੋਇਆ? ਹੁਣ ਪੈਸੇ ਚੜਾਈ ਜਾ ਰਹੇ ਆ, ਬਸ ਪੈਸੇ ਦੇ ਰਿਹਾ ਸਤਿੰਦਰ ਗਿੱਲ ਉਹਨਾਂ ਨੇ, ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਹੈ। ਮੈਂ ਉਹਨਾਂ ਦਾ ਨਾਂ ਜ਼ਰੂਰ, ਉਹਨਾਂ ਨੇ ਵੀਡੀਓ ਕਿਸ ਬੇਸ 'ਤੇ ਵਾਇਰਲ ਕੀਤੀ, ਉਹਨਾਂ ਦੇ ਖੁਦ ਦੇ ਬਿਆਨ ਆ ਕਿ ਇਹਨੇ ਉਦਣ ਰਾਤੀ ਉਹਨਾਂ ਨੂੰ ਜਾ ਕੇ ਕਿਹਾ ਵਾ 10:30 ਵਜੇ ਕਿ ਮਾਂ ਬੱਚੇ ਨੂੰ ਕੁੰਡੀ ਲਾ ਕੇ ਕੁੱਟ ਰਹੀ ਆ ਅਤੇ ਹੁਣੇ ਵੀਡੀਓ ਵਾਇਰਲ ਕਰੋ। ਉਹਨਾਂ ਦਾ ਕੋਈ ਫਰਜ਼ ਨਹੀਂ ਸੀ ਬਣਦਾ ਜਾ ਕੇ ਮੌਕੇ 'ਤੇ ਵੇਖਦੇ ਕਿ ਮਾਂ ਬੱਚੇ ਨੂੰ ਕੁੱਟ ਰਹੀ ਆ ਕਿ ਨਹੀਂ। ਬੱਚਾ ਦੇ ਮੰਗਲਵਾਰ ਦਾ ਇੱਥੇ ਆਇਆ, ਇਹਨਾਂ ਨੇ ਸ਼ਨੀਵਾਰ ਵੀਡੀਓ ਵਾਇਰਲ ਕੀਤੀ ਆ, ਉਹਨਾਂ ਉਹ ਵੀ ਇਹਦੇ ਹੱਕ 'ਚ ਬੋਲ ਰਹੇ, ਹਰ ਪਾਸੇ ਕਹਿ ਰਹੇ ਮਾਂ ਕਿੱਥੇ ਸੁੱਤੀ ਸੀ 1.5 ਮਹੀਨਾ ਪਹਿਲੇ? ਅਕਸਰ ਬੱਚਾ 3 ਮਹੀਨੇ ਆਪਣੇ ਉੱਥੇ ਫਾਦਰ ਦੇ ਕੋਲ ਰਿਹਾ ਵਾ, ਫਰਜ਼ ਕਿਹਦਾ ਬਣਦਾ ਸੀ ਇਲਾਜ ਕਰਾਉਣ ਦਾ ਇੰਨੇ ਚਿਰ ਦਾ? ਉਹਨੇ ਮੰਜੇ 'ਤੇ ਕਿਉਂ ਪਾ ਕੇ ਰੱਖਿਆ? ਜੇ ਉਹਨੇ ਅੱਜ ਮੇਰੀ ਵੀਡੀਓ ਵਾਇਰਲ ਕਰਕੇ ਮਾਂ ਨੂੰ ਸਾਰੀ ਦੁਨੀਆ 'ਚ ਬਦਨਾਮ ਕਰ ਦਿੱਤਾ ਵਾ, ਤਾਂ ਉਹਨੇ ਇੰਨੇ ਚਿਰ ਦਾ ਇਲਾਜ ਕਿਉਂ ਨਹੀਂ ਕਰਾਇਆ? ਮੇਰੇ ਮਾਂ ਪਿਓ ਨੂੰ ਨਹੀਂ ਦੱਸਣ ਦਿੱਤਾ, ਮੇਰੇ ਕੰਟੈਕਟ ਨਹੀਂ ਕਰਨ ਦਿੱਤਾ ਕਿਸੇ ਦੇ ਨਾਲ, ਮੈਨੂੰ ਉੱਥੇ ਕਿਸੇ ਨਿਕਲਣ ਨਹੀਂ ਦਿੱਤਾ ਜਾਂਦਾ। ਹੁਣ ਮੇਰੇ ਮਾਂ ਪਿਓ ਉੱਥੇ ਪਹੁੰਚੇ ਅਤੇ ਉਹਨਾਂ ਨੂੰ ਪਤਾ ਲੱਗਾ ਕਿ ਬੱਚੇ ਦੇ ਹਾਲਾਤ ਹੈ, ਅਤੇ ਜੇ ਅਸੀਂ ਆਵਾਜ਼ ਉਠਾਈ ਤਾਂ ਹੁਣ ਸਾਰਾ ਕੁਛ ਸਾਡੇ 'ਤੇ ਉਲਟਾ ਆ ਰਿਹਾ ਵਾ। ਕਿਉਂ ਆ ਰਿਹਾ ਵਾ? ਹਰ ਪਾਸੇ ਪਿਓ ਸਹੀ ਆ, ਕਾਨੂੰਨ ਦੇ ਹੱਥ ਬੜੇ ਲੰਬੇ ਨੇ। ਜੇਕਰ ਤੁਹਾਨੂੰ ਲੈ ਕੇ ਜਾ ਰਹੇ ਜੇਲ੍ਹ, ਤੇ ਉਹਨੂੰ ਵੀ ਇਸੇ ਤਰੀਕੇ ਦੇ ਨਾਲ ਲੈ ਕੇ ਜਾਣਗੇ ਜੇਲ੍ਹ ਦੇ ਵਿੱਚ, ਜਿਸ ਤਰ੍ਹਾਂ
चोरी बाथरूम च कुंडी ला के ओदे बच्चे दे अंदरूनी सट्टा जे तुहानू मेरे ते यकीन नहीं ना हैगा ते तुसीं जाके बच्चे नू खुद पुछ सकदे जे बच्चा किन्ना सहमया होया ते जे बच्चे नू मां इन्ना इंटरोगेट करूगी ना बच्चा कदी मां दा नां नहीं लऊगा दोबारा। बिल्कुल अधिकारियों वालों हुण इन्हां नू जेल वल नू रवाना किया जा रहा तां अधिकारी साडे नाल मौजूद सर किधर लैके चले इन्हां नू गुरदासपुर जेल दे विच इन्हां नू छड्डे जाए इन्हां नू गुरदासपुर जेल छड्ड के जा रहे चले जा रहे छड्ड के फिर वापस तां सर धारा कोई पता इहदे बारे कि उच्च अधिकारी उह जाणांगे असीं बिल्कुल उच्च अधिकारियों को जानेंगे पर फिलहाल की करी जी पुलिस अधिकारी इतने मौजूद ने उन्होंने वालों कहा जा रहा कि इन्हों हूँ गुरदासपुर जेल के छड़न जाया जा रहा तो बड़ी वड्डी गल है कि छोटे बच्चे बेदर्दी के नाल कुटिया से वीडियो वायरल हुई थी जिहड़ा भी दोषी उहदे विच हैगा वह जेल दी सलाखा के पिछे जरूर जाना चाहिए कल्ली माँ नहीं प्यो भी तो परिवार भी दोनों जाने के जाने चाहिए जिन्होंने वेखदियां होइयां भी उस बच्चे ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਦੋਂ ਵੀਡੀਓ ਵਾਇਰਲ ਹੁੰਦੀ ਆ ਤਾਂ ਉਸ ਤੋਂ ਬਾਅਦ ਹਰ ਇੱਕ ਨੂੰ ਆਪਣੀ ਆਪਣੀ ਪੈ ਜਾਂਦੀ ਕਿ ਅਸੀਂ ਆਪਣਾ ਬਚਾਅ ਕਿਸ ਤਰ੍ਹਾਂ ਕਰੀਏ ਪਰ ਬੱਚਾ ਡੇਢ ਮਹੀਨੇ ਤੋਂ ਦਰਦ ਸਹਿ ਰਿਹਾ ਸੀ ਉਹਦਾ ਕਿਸੇ ਨੂੰ ਵੀ ਨਹੀਂ ਸੀ ਉੱਚ ਅਧਿਕਾਰੀਆਂ ਕੋਲ ਜਾਣਦੇ ਹਾਂ ਕਿ ਮਾਮਲੇ ਜਿਹੜੇ ਨੇ ਦਰਜ ਕੀਤੇ ਗਏ ਨੇ ਮਾਮਲਾ ਕੀ ਹੈ ਵੈਸੇ ਤਾਂ ਤੁਸੀਂ ਸਾਰੇ ਵਾਕਿਫ ਹੋ ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਹਰ ਕੋਈ ਚਾਹੁੰਦਾ ਸੀ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਤਾਂ ਅਧਿਕਾਰੀ ਸਾਡੇ ਨਾਲ ਮੌਜੂਦ ਨੇ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਦੇਖ ਲੈਂਦੇ ਹਾਂ ਸਰ ਵੈਸੇ ਮਾਮਲਾ ਸਾਰੇ ਨੂੰ ਪਤਾ ਪਰ ਫਿਰ ਵੀ ਇੱਕ ਵਾਰੀ ਦੱਸੋ ਮਾਮਲਾ ਕੀ ਸੀ ਜਦੋਂ ਫੇਸਬੁੱਕ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਛੋਟੇ ਬੱਚੇ ਨੂੰ ਉਹਦੀ ਮਾਂ ਬਾਪ ਵੱਲੋਂ ਕੁੱਟਮਾਰ ਕਰਨ ਵਾਲੀ ਗੱਲ ਜਦੋਂ ਸਾਡੇ 'ਚ ਆਈ ਜਦੋਂ ਸਾਡੇ ਨੌਲੇਜ 'ਚ ਆਉਣ ਤੋਂ ਬਾਅਦ ਅਸੀਂ ਇਸ ਸੰਬੰਧ ਦੇ ਵਿੱਚ ਬਕਾਇਦਾ ਐਫ ਆਈ ਆਰ ਨੰਬਰ 246 ਅਧੀਨ 75 ਜੁਵੇਨਾਈਲ ਜਸਟਿਸ ਐਕਟ 2015 ਤਹਿਤ ਐਫ ਆਈ ਆਰ ਜਿਹੜੀ ਆ ਥਾਣਾ ਦਰਜ ਕੀਤੀ ਦਰਜ ਕਰਨ ਤੋਂ ਬਾਅਦ ਅਸੀਂ ਤਫਤੀਸ਼ ਦੌਰਾਨ ਬੱਚੇ ਦੀ ਮਾਤਾ ਅਮਨਦੀਪ ਕੌਰ ਉਸਨੂੰ ਅਸੀਂ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰਨ ਤੋਂ ਬਾਅਦ ਅਸੀਂ ਉਹਨੂੰ ਕੋਰਟ 'ਚ ਪੇਸ਼ ਕੀਤਾ ਜਿੱਥੋਂ ਅਦਾਲਤ ਨੇ ਉਹਨੂੰ 14 ਦਿਨਾਂ ਵਾਸਤੇ ਜੇਲ੍ਹ ਭੇਜ ਦਿੱਤਾ ਇਸ ਤਫਤੀਸ਼ ਦੇ ਵਿੱਚ ਬੱਚੇ ਦਾ ਸਤੇਲਾ ਬਾਪ ਜਗਜੀਤ ਸਿੰਘ ਸੋਨੂ ਗ੍ਰਿਫਤਾਰ ਕਰਨਾ ਅਜੇ ਬਾਕੀ ਆ ਜਿਹੜੀਆਂ ਕਿ ਸਾਡੀਆਂ ਸਪੈਸ਼ਲ ਟੀਮਾਂ ਲੱਗੀਆਂ ਹੋਈਆਂ ਨੇ ਜਿਸ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਅਸੀਂ ਤੇ ਉਹਦੇ ਖਿਲਾਫ ਵੀ ਚਲਾਨ ਜਿਹੜਾ ਅਦਾਲਤ 'ਚ ਦੇਵਾਂਗੇ ਸਰ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਤਾਂ ਨਹੀਂ ਆਈ ਜਿਸ ਤਰ੍ਹਾਂ ਇਹਦੇ ਵੀਡੀਓ ਸਾਹਮਣੇ ਆ ਗਈ ਕਿ ਬੱਚਿਆਂ ਨੂੰ ਮਾਰਿਆ ਕੁੱਟਿਆ ਜਾ ਰਿਹਾ ਸੀ ਤਾਂ ਪਹਿਲਾਂ ਹੋਰ ਵੀ ਕਾਫੀ ਗੱਲਾਂ ਉੱਠ ਰਹੀਆਂ ਕਿ 3-3 ਵਿਆਹ ਹੋਏ ਸੀ ਤਾਂ ਪਹਿਲਾਂ ਹੋਰ ਵੀ ਬੱਚੇ ਸੀ ਕਿ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਨਹੀਂ ਹੋਇਆ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਨਹੀਂ ਫਿਲਹਾਲ ਇਹੋ ਜਿਹੀ ਨਹੀਂ ਅਸਲ ਦੇ ਵਿੱਚ ਜਿਹੜੀ ਸਾਡੀ ਤਫਤੀਸ਼ ਦੌਰਾਨ ਜਿਹੜੀ ਇਹ ਬੱਚੇ ਦੀ ਮਾਤਾ ਆ ਇਹਦਾ ਪਹਿਲਾਂ ਵਿਆਹ ਹੋਇਆ ਸੀਗਾ ਔਰ ਉਸ ਵਿਆਹ ਤੋਂ ਇਹਦੇ 3 ਬੱਚੇ ਸੀਗੇ ਤਿੰਨਾਂ ਬੱਚਿਆਂ ਤੋਂ ਇਹਦਾ ਜਿਹੜਾ ਵਾ ਉੱਥੇ ਤਲਾਕ ਹੋਣ ਤੋਂ ਬਾਅਦ ਇਹ ਛੋਟਾ ਬੱਚਾ ਇਹਨੇ ਰੱਖ ਲਿਆ ਅਤੇ ਦੂਜੇ 2 ਬੱਚੇ ਜਿਹੜੇ ਇਹਦੇ ਪਤੀ ਦੇ ਕੋਲ ਸੀਗੇ ਜੀ ਠੀਕ ਆ ਉਸ ਤੋਂ ਬਗੈਰ ਉਹਨਾਂ ਨੂੰ ਜਿਹੜੀ ਕੁੱਟ ਮਾਰਨ ਦੀ ਕੋਈ ਇਹੋ ਜਿਹੀ ਗੱਲ ਸਾਡੇ ਸਾਹਮਣੇ ਨਹੀਂ ਆਈ ਇਸ ਬੱਚੇ ਸੰਬੰਧੀ ਆਉਣ ਕਰਕੇ ਅਸੀਂ ਜਿਹੜਾ ਵਾ ਉਹ ਇਹਦਾ ਮੁਕੱਦਮਾ ਦਰਜ ਕੀਤਾ ਜੀ ਸਰ ਵੀਡੀਓ ਜੇ ਵਿੱਚ ਦੇਖੀ ਜਾਵੇ ਤਾਂ ਵੀਡੀਓ ਵਿੱਚ ਮਾਂ 2 ਲੱਪੜ ਛੱਡ ਰਹੀ ਹੈ ਜਾਂ ਫਿਰ ਲੱਤ ਮਾਰਿਆ ਗਿਆ ਤਾਂ ਉਹਦੇ ਨਾਲ ਹੱਡੀਆਂ ਨਹੀਂ ਟੁੱਟ ਸਕਦੀਆਂ ਤਾਂ ਉਹ ਫਿਰ ਕਿੰਨੇ ਮਾਂ ਦੀ ਕਰਾਮਾਤ ਹੈ ਜਾਂ ਫਿਰ ਪਿਓ ਦੀ ਨਹੀਂ ਜੀ ਵੀਡੀਓ ਦੇ ਵਿੱਚ ਜਿਹੜੀਆਂ ਚਪੇੜਾਂ ਵੱਜਦੀਆਂ ਵਾ ਜਾਂ ਖੇਤੂ ਆ ਉਹ ਤਾਂ ਆਮ ਰੂਟੀਨ ਦੇ ਵਿੱਚ ਜਦੋਂ ਕਿਤੇ ਹੋ ਰਿਹਾ ਤੇ ਬਾਪ ਜਿਹੜਾ ਵਾ ਆਪ ਚੰਗਾ ਬੰਦਾ ਮਾਰਾ ਜਿਹੜਾ ਕਰ ਰਿਹਾ ਅਸਲ ਦੇ ਵਿੱਚ ਜਿਹੜੀ ਕੁੱਟ ਮਾਰਾ ਉਹ ਮਾਂ ਵੱਲੋਂ ਤੇ ਬਾਪ ਵੱਲੋਂ ਕੀਤੀ ਜਾਂਦੀ ਰਹੀ ਬੱਚੇ ਨੂੰ ਜਿਵੇਂ ਪੌੜੀਆਂ 'ਚ ਧੱਕਾ ਦੇਤਾ ਬੂਹੇ ਨਾਲ ਮਾਰਤਾ ਇਹੋ ਜਿਹੇ ਹਰਕਤਾਂ ਜਿਹੜੀਆਂ ਇਹਨਾਂ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ ਜਿਸ ਕਰਕੇ ਅਸੀਂ ਇਹ ਕਾਰਵਾਈ ਕਰ ਜ਼ਿਆਦਾ ਦੋਨਾਂ ਵਿੱਚੋਂ ਜ਼ਿਆਦਾ ਦੋਸ਼ੀ ਕਿਹੜਾ ਵਾ ਤੇ ਜੇ ਹੋਰ ਪਰਿਵਾਰ ਦੀ ਗੱਲ ਕੀਤੀ ਜਾਵੇ ਕਿ ਉਹਨਾਂ ਵਿੱਚੋਂ ਹੋਰ ਵੀ ਕੋਈ ਦੋਸ਼ੀ ਹੈਗਾ ਕਿ ਸਿਰਫ ਮਾਂ ਬਾਪ ਦੇ ਉੱਤੇ ਪਰਚਾ ਦਰਜ ਫਿਲਹਾਲ ਇਹ ਦੋਵਾਂ ਤੇ ਪਰਚਾ ਦਰਜ ਆ ਤੇ ਮਾਂ ਅਸੀਂ ਇਹਦੇ 'ਚ ਅਰੈਸਟ ਕਰ ਲਈ ਆ ਅਜੇ ਬਾਪ ਅਰੈਸਟ ਹੋਣ ਤੋਂ ਬਾਅਦ ਜਿਹੜੀ ਅਗਲੀ ਗੱਲ ਕਲੀਅਰ ਹੋਏਗੀ ਕਿਉਂਕਿ ਮਾਂ ਬਾਪ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਨੇ ਸਾਡੀ ਤਫਤੀਸ਼ ਦੇ ਵਿੱਚ ਇਹ ਦੋਵੇਂ ਦੋਸ਼ੀ ਨੇ ਸਰ ਬੱਚਾ ਹੁਣ ਕਿਤੇ ਹੈਂਡਓਵਰ ਕੀਤਾ ਜਾਵੇ ਇਸ ਵਕਤ ਬੱਚੇ ਦਾ ਇਲਾਜ ਚੱਲ ਰਿਹਾ ਵਾ ਇਲਾਜ ਜਦੋਂ ਹਸਪੀਟਲ ਤੋਂ ਡਿਸਚਾਰਜ ਹੋਣ ਤੋਂ ਬਾਅਦ ਇਹ ਡਿਸਾਈਡ ਕੀਤਾ ਜਾਵੇਗਾ ਉਸ ਤੇ ਜਿਹੜਾ ਸੰਬੰਧਿਤ ਜਿਹੜੇ ਚਾਈਲਡ ਸੋਸਾਇਟੀ ਆ ਉਹਨਾਂ ਦੇ ਨਾਲ ਲਿੰਕ ਕਰਨ ਤੋਂ ਬਾਅਦ ਇਹਨੂੰ ਡਿਸਾਈਡ ਕਰਾਂਗੇ ਵੀ ਕਿੱਥੇ ਭੇਜਣਾ ਜੀ ਸੋ ਬਹੁਤ ਬਹੁਤ ਧੰਨਵਾਦ ਬੱਚੇ ਨੂੰ ਪਿਆਰ ਕਰਨ ਵਾਲੇ ਲੱਖਾਂ ਲੋਕ ਪਹੁੰਚ ਜਾਣਗੇ ਪਰ ਜਿਹੜਾ ਕਰਮ ਮਾਂ ਨੇ ਜਾਂ ਫਿਰ ਪਿਓ ਨੇ ਕੀਤਾ ਉਹ ਹਮੇਸ਼ਾ ਦੁਨੀਆ ਦੇ ਵਿੱਚ ਯਾਦ ਰਹੇਗਾ ਕਿ ਇਸ ਤਰ੍ਹਾਂ ਵੀ ਹੋ ਸਕਦਾ ਕਿ ਛੋਟੇ ਜਿੰਨੇ ਮਾਸੂਮ ਬੱਚੇ ਦੀਆਂ ਹੱਡੀਆਂ ਤੱਕ ਤੋੜ ਦਿੱਤੀਆਂ ਗਈਆਂ ਇੰਨਾ ਤਸ਼ੱਦਦ ਉਸ ਬੱਚੇ ਉੱਤੇ ਕੀਤਾ ਗਿਆ ਤਾਂ ਹੁਣ ਦੇਖਣਾ ਹੋਏਗਾ ਕਿ ਹੋਰ ਕਿਹਦੇ ਕਿਹਦੇ ਉੱਤੇ ਕਾਰਵਾਈ ਹੁੰਦੀ ਆ ਫਿਲਹਾਲ ਪੁਲਿਸ ਵੱਲੋਂ ਮਾਂ ਦੇ ਉੱਤੇ ਅਤੇ ਪਿਓ ਦੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ ਅਤੇ ਮਾਂ ਨੂੰ ਜੇਲ੍ਹ ਵੱਲ ਨੂੰ ਤੋਰ ਦਿੱਤਾ ਗਿਆ ਅਤੇ ਹੁਣ ਪੁਲਿਸ ਦੀ ਹਿਰਾਸਤ ਵਿੱਚ ਸੁਤੇਲਾ ਬਾਪ ਕਦੋਂ ਤੱਕ ਰਹਿੰਦਾ ਹੈ ਇਹ ਵੀ ਦੇਖਣ ਵਾਲੀ ਗੱਲ ਹੋਏਗੀ ਕੈਮਰਾਮੈਨ ਦੀਪਕ ਬਜਾਜ ਦੇ ਨਾਲ